हाँ जी उठो जी, तुसी दोवें आ जाओ, इत्थे आ जाओ, नाल आ जाओ मेरे। तुसी पंजाबी पढ़ोगे या अंग्रेजी? पंजाबी ते तुसी अंग्रेजी पढ़ लोगे? ओके, पंजाबी च पढ़ के सुनाओ तुंदा सारे। हाँ जी दोवें लाइनां ने। ओके। सरदार बघेल सिंह एम गढ़ मारा रहूग पृथ्वी उस नाम उजारा। Such great historical landmarks did Sardar Baghel Singh establish that his name would shine in history till eternity. ऐसी करी उन गुर की कार पाओ पाओ जगह वे गुर के द्वार। Such a great service did he render unto the Guru, that surely would he would stand honored in the divine court. Exactly. Thank you. Better. So ਬਾਬਾ ਬਘੇਲ ਸਿੰਘ ਜੀ ਦਾ ਇਹੀ ਅਹਿਮੀਅਤ ਹੈ ਕਿ ਜਿਹੜੇ ਜਦੋਂ ਤੁਸੀਂ ਦਿੱਲੀ ਜਦੋਂ ਵੀ ਜਾਓਗੇ ਆਪਣੇ ਪੇਰੈਂਟਸ ਦੇ ਨਾਲ ਆਪਣੀ ਫੈਮਿਲੀ ਦੇ ਨਾਲ ਤੇ ਜਿਹੜਾ ਸੀਸਗੰਜ ਸਾਹਿਬ ਦਾ ਗੁਰਦੁਆਰਾ ਹੈ, ਗੁਰਦੁਆਰਾ ਸਾਹਿਬ, ਉਹ ਸਾਰੇ ਜਿਹੜੇ ਗੁਰਦੁਆਰਾ ਸਾਹਿਬ ਹਨ ਉਹਨਾਂ ਨੂੰ ਉਜਾਗਰ ਬਾਬਾ ਬਘੇਲ ਸਿੰਘ ਜੀ ਨੇ ਕੀਤਾ। ਜਿਹੜਾ ਸ਼੍ਰੀ ਬੰਗਲਾ ਸਾਹਿਬ, ਸ਼੍ਰੀ ਸੀਸਗੰਜ ਸਾਹਿਬ, ਸ਼੍ਰੀ ਰਕਾਬਗੰਜ ਸਾਹਿਬ ਦੇ ਗੁਰਦੁਆਰੇ ਸਾਹਿਬ ਸਨ, ਇਹਨਾਂ ਸਾਰਿਆਂ ਗੁਰਦੁਆਰਾ ਸਾਹਿਬਾਨਾਂ ਦੇ ਉੱਪਰ ਮਸਜਿਦਾਂ ਫਿਰਕੂ ਇਸਲਾਮੀ ਮਾਨਸਿਕਤਾ ਦੇ ਵਿੱਚ ਆ ਕੇ ਬਣਾਈਆਂ ਗਈਆਂ ਸਨ। We did not know where these historical landmarks were. So whenever you land in Delhi the next time and your parents take you to Sri Seesganj Sahib where Guru Tegh Bahadur Sahib Ji Maharaj attained Shahidi, make sure to also thank Baba Baghel Singh Ji because he had done immense research to find these historical landmarks, then to destroy the buildings that were on these historical landmarks and make the Mughals themselves pay for the restoration of the memorials. So ਜਿਹੜੇ ਸਾਰੇ ਗੁਰਦੁਆਰਾ ਸਾਹਿਬ ਬਣੇ ਸਨ ਇਹ ਉਹਨਾਂ ਹੀ ਮੁਗਲਾਂ ਵੱਲੋਂ, ਜਿਨ੍ਹਾਂ ਮੁਗਲਾਂ ਨੇ ਕਦੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਹੀ ਮੁਗਲਾਂ ਵੱਲੋਂ ਉਹਨਾਂ ਦੇ ਹੀ ਪੈਸੇ ਤੇ ਇਹ ਸਾਰੇ ਗੁਰਦੁਆਰਾ ਸਾਹਿਬਾਨ ਉਹਨਾਂ ਨੂੰ ਬਣਾਉਣੇ ਪਏ ਕਿਉਂਕਿ ਬਾਬਾ ਬਘੇਲ ਸਿੰਘ ਜੀ ਨੇ ਆਪਣੇ ਤੇਗ ਦੀ ਜ਼ੋਰ ਦੇ ਨਾਲ, ਸਿੱਖ ਮਿਸਲਾਂ ਨੇ ਆਪਣੀ ਪਾਵਰ ਦੇ ਦਮ ਤੇ ਉਹੀ ਉਹਨਾਂ ਹੀ ਰੂਲਰਸ ਤੋਂ ਜਿਨ੍ਹਾਂ ਨੇ ਕਦੇ ਸ਼ਹੀਦ ਕੀਤਾ ਸੀ ਸਾਡੇ ਗੁਰੂ ਸਾਹਿਬਾਨਾਂ ਨੂੰ, ਉਹਨਾਂ ਤੋਂ ਹੀ ਇਹ ਬਿਲਡਿੰਗਸ ਤੇ ਮੈਮੋਰੀਅਲਸ ਤੇ ਹਿਸਟੋਰੀਕਲ ਲੈਂਡਮਾਰਕਸ ਦੁਆਰਾ ਐਸਟੈਬਲਿਸ਼ ਕੀਤੇ। ਦਰਬਾਰ ਸਾਹਿਬ ਤੁਹਾਡੇ ਵਿੱਚੋਂ ਕੌਣ ਗਿਆ ਹੱਥ ਖੜੇ ਕਰਕੇ ਦੱਸੋ। ਤੇ ਰਾਮਗੜੀਏ ਬੁੰਗਿਆਂ ਬਾਰੇ ਕਿਸੇ ਨੂੰ ਪਤਾ ਹੈ? ਜਦ ਵੀ ਤੁਸੀਂ ਕਦੇ ਹੁਣ ਤਕਰੀਬਨ 1882 ਦੀ ਸ਼੍ਰੀ ਦਰਬਾਰ ਸਾਹਿਬ ਜੀ ਦੀ ਪ੍ਰਾਤਨ ਤਸਵੀਰ ਹੈ ਤੇ ਇਹ ਜਿਹੜੇ ਬੁੰਗੇ ਦਿਸ ਰਹੇ ਹਨ, these two tall towers in the vicinity of Shri Darbar Sahib that you see, these are called Ramgadiye Bunge. Ramgadiya was the missile name like Aluwalia, Krod Singhiya, Shahidan and many other missile names like that. Shukr Chakkiya, Maharaja Ranjit Singh was from the Shukr Chakkiya missile, and Ramgadiya, Jassa Singh Ramgadiya was the middle person right here, Jassa Singh Ramgadiya. He had controlled the area of Amritsar. So the area surrounding Amritsar and the Shri Darbar Sahib vicinity itself fell under the jurisdiction of Ramgadiya missile. Ramgadiya de missile de ਜਿਹੜੇ ਖੇਤਰ ਦੇ ਵਿੱਚ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਥਾਨ। ਪਹਿਲਾਂ ਹਰ ਇੱਕ ਮਿਸਲ ਦਾ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਆਲੇ ਦੁਆਲੇ ਆਪਣਾ ਇੱਕ ਬੁੰਗਾ ਹੁੰਦਾ ਸੀ। ਸ਼ੁਕਰ ਚੱਕੀਆ ਮਿਸਲ ਦਾ ਬੁੰਗਾ ਸੀ, ਸ਼ਹੀਦਾਂ ਮਿਸਲ ਦਾ ਬੁੰਗਾ ਸੀ, ਹਰ ਇੱਕ ਮਿਸਲ ਦਾ ਬੁੰਗਾ ਸੀ, ਪਰ ਅੱਜ ਇਕੱਲੇ ਇਹ ਦੋ ਬੁੰਗੇ ਰਹਿ ਗਏ ਹਨ, ਰਾਮਗੜੀਆ ਬੁੰਗੇ। ਤੇ ਜਦੋਂ ਵੀ ਤੁਸੀਂ ਹੁਣ ਅਗਲੀ ਵਾਰ ਦਰਬਾਰ ਸਾਹਿਬ ਜਾਓਗੇ ਤੁਹਾਡੀ ਸੱਚੀ ਸ਼ਰਧਾਂਜਲੀ, ਤੁਹਾਡੀ ਸੱਚੀ ਰਿਮੈਂਬਰੈਂਸ, ਤੁਹਾਡੀ ਸੱਚੀ ਯਾਦ ਦਿੱਲੀ ਫਤਿਹ ਦਿਵਸ ਦੀ ਤਾਂ ਹੀ ਹੋਵੇਗੀ ਜੇ ਤੁਸੀਂ ਆਪਣੇ ਪੇਰੈਂਟਸ ਨੂੰ ਯਾਦ ਕਰਾਓ ਕਿ ਮਾਤਾ ਜੀ, ਪਿਤਾ ਜੀ ਮੈਨੂੰ ਰਾਮਗੜੀਏ ਬੁੰਗਿਆਂ ਦੇ ਵਿੱਚ ਲੈ ਕੇ ਜਾਓ ਜਿੱਥੇ ਉਹ ਅੱਜ ਵੀ ਇੱਕ ਹਿਸਟੋਰੀਕਲ ਥਰੋਨ, ਜਿਸ ਥਰੋਨ ਤੋਂ ਕਦੇ ਔਰੰਗਜ਼ੇਬ ਨੇ, this throne was called Takht e Taus. This was the coronation and the Mughal throne in Delhi, ਜਿਹੜੀ ਲਾਲ ਕਿਲੇ ਦੇ ਵਿੱਚ ਰੱਖੀ ਗਈ ਸੀ। On the throne that once upon a time Aurangzeb had given the declaration that Shri Guru Tegh Bahadur Sahib ji ਦਾ ਸਿਰ ਕਲਮ ਕਰ ਦਿੱਤਾ ਜਾਵੇ। ਭਾਈ ਮਤੀ ਦਾਸ ਜੀ ਨੂੰ
ਆਰੇ ਦੇ ਨਾਲ ਦਫਾੜ ਕੀਤਾ ਜਾਵੇ, ਭਾਈ ਸਤੀਦਾਸ ਜੀ ਨੂੰ ਰੂਹ ਦੇ ਵਿੱਚ ਲਪੇਟ ਕੇ ਸਾੜਿਆ ਜਾਵੇ ਤੇ ਭਾਈ ਦਿਆਲਾ ਜੀ ਨੂੰ ਉਬਲਦੀ ਹੋਈ ਦੇਗ ਦੇ ਵਿੱਚ ਸਾੜ ਕੇ ਸ਼ਹੀਦ ਕੀਤਾ ਜਾਵੇ। ਉਹ ਜਿਹੜਾ ਤਖਤ ਸੀ, ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਨੇ on elephants they dragged it from Delhi to Amritsar। ਵੀ ਜਿਹੜਾ ਤਖਤ ਕਦੇ ਸਾਡੇ ਗੁਰਦੇਵ ਤੇ ਸਾਡੇ ਉਹਨਾਂ ਮਹਾਨ ਸਿੱਖਾਂ ਨੂੰ ਸ਼ਹੀਦ ਕਰਨ ਲਈ ਜ਼ਿੰਮੇਵਾਰ ਹੈ, ਖਾਲਸਾ ਕਦੇ ਉਸ ਕੱਲੇ ਤਖਤ ਨੂੰ ਕੱਲਾ ਜਿੱਤਦਾ ਹੀ ਨਹੀਂ ਬਲਕਿ ਜੜੋਂ ਵੀ ਪੁੱਟਦਾ। They not only win over those thrones, they even uproot them from their very roots। So ਜਦੋਂ ਵੀ ਹੁਣ ਤੁਸੀਂ ਦਰਬਾਰ ਸਾਹਿਬ ਜਾਓਗੇ, ਦਰਬਾਰ ਸਾਹਿਬ ਦੀ ਪਵਿੱਤਰ ਜਿਹੜੀ ਪਰਿਕਰਮਾ ਹੈ ਉੱਥੇ ਨਤਮਸਤਕ ਹੋਵੋਗੇ, ਉਸ ਦੇ ਨਾਲ ਹੀ ਜਿਹੜੇ ਰਾਮਗੜੀਆ ਬੁੰਗੇ ਹਨ ਉਹਨਾਂ ਵਿੱਚ ਜਾ ਕੇ ਇਸ ਇਤਿਹਾਸਕ ਸਿਲ, this historical throne ਦੇ ਵੀ ਦਰਸ਼ਨ ਕਰਕੇ ਆਉਣਾ। This is our historical relic, it's our calm the treasure, ਜਿਹੜਾ ਸਾਡੀ ਇਹ ਬਹੁਤ ਵੱਡਾ ਇੱਕ ਇਤਿਹਾਸਕ ਵਡਮੁੱਲਾ ਖਜ਼ਾਨਾ ਹੈ ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤਾ। And these were the forefathers that made this possible। Baba Jassa Singh ji Ahluwalia, Baba Jassa Singh ji Ramgarhia, Baba Baghel Singh ji Karod Singhia। It was because of these forefathers, because of these elders of ours that ਅਸੀਂ ਦਿੱਲੀ ਦੇ ਉੱਪਰ ਕੱਲਾ ਇੱਕ ਵਾਰੀ ਨਹੀਂ, more than 15 times ਜਿਹੜੀ ਦਿੱਲੀ ਨੂੰ ਅਸੀਂ ਅੱਜ ਇੱਕ ਵੱਡਾ ਹੁਆ ਬਣਾ ਲੈਂਦੇ ਆ ਵੀ oh Delhi is doing so much to the Sikhs, we are only 2% in India, therefore we cannot do anything। We were even in lesser numbers in 1783। We were nowhere near the capacity of our population now। So even in those times, Baba Jassa Singh ji Ahluwalia, Baba Jassa Singh ji Ramgarhia, Baba Baghel Singh ji Karod Singhia, they not only conquered Delhi but made them pay reparations for the very landmarks that they themselves were destroying, they themselves were demolishing। ਤੇ ਤੁਹਾਡੇ ਵਿੱਚੋਂ ਜਿਹੜੇ ਵੀ ਆਰਟ ਹਿਸਟਰੀ ਵੱਲ, ਕਿਉਂਕਿ ਜਦੋਂ ਤੁਸੀਂ ਹੁਣ ਹਾਈ ਸਕੂਲਸ ਦੇ ਵਿੱਚ ਜਾਓਗੇ, ਕਾਲਜਸ ਵਿੱਚ ਜਾਓਗੇ, ਯੂਨੀਵਰਸਿਟੀਜ਼ ਦੇ ਵਿੱਚ ਜਾਓਗੇ, ਤੁਹਾਡੇ ਵਿੱਚੋਂ ਕੁਝ ਉਹ ਵੀ ਸੱਜਣ ਹੋਣਗੇ ਜਿਹੜੇ ਆਰਟ ਹਿਸਟਰੀ ਵੱਲ ਵੀ ਤਵੱਜੋ ਦੇਣੀ ਚਾਹਣਗੇ। ਹੁਣ ਇਹ ਜਿਹੜੇ ਪੇਂਟਿੰਗ ਸੀਗੀਆਂ, when I was a kid I always thought of this, that these are more recent modern paintings, right? Like 1964 ਸਰਦਾਰ ਕਿਰਪਾਲ ਸਿੰਘ ਜੀ ਨੇ ਜੱਸਾ ਸਿੰਘ ਜੀ ਆਲੂਵਾਲੀਆ ਦੀ ਪੇਂਟਿੰਗ ਬਣਾਈ। 1974 ਚ ਆਹੀ ਉਹਨੇ ਸਰਦਾਰ ਕਿਰਪਾਲ ਸਿੰਘ ਜੀ ਨੇ ਰਾਮਗੜੀਆ ਸਾਹਿਬ ਦੀ ਪੇਂਟਿੰਗ ਬਣਾਈ। But what about the actual paintings? Where did they go? Once upon a time we had them as well। So ਜਿਹੜੀਆਂ ਜਿੱਦਾਂ ਹੁਣ ਜੇ ਅਸੀਂ ਅੱਜ ਦੀ ਡੇਟ ਦੇ ਵਿੱਚ ਤੁਹਾਡੀ ਕੋਈ ਫੋਟੋ ਖਿੱਚੇ ਤੇ ਤੁਹਾਡੇ ਗਾਂ ਜਿਹੜੀਆਂ ਪੀੜ੍ਹੀਆਂ ਆਉਣਗੀਆਂ ਉਹਨਾਂ ਨੂੰ ਇਹ ਚਾਹਨਾ ਹੋਵੇਗੀ ਵੀ ਅਸੀਂ ਉਹ original ਇੱਕ ਫੋਟੋ ਅਸੀਂ ਆਪਣੇ ਜਿਹੜੇ ਪਹਿਲਾਂ ਪੜਦਾਦੇ ਦਾਦੇ ਲੱਕੜਦਾਦੇ ਸਨ ਉਹਨਾਂ ਦੀ ਦੇਖਣਾ ਚਾਹੁੰਦੇ ਆ। So these are, although the only genuine one is the one in the middle that was made while Baba Jassa Singh ji Ramgarhia was alive। You can see their damala structures, the way they tied their damalas, which are different than the way we envision them in the modern sense। ਤੇ ਆਪ ਜੀ ਜਾਣ ਸਕਦੇ ਹੋ ਵੀ ਇਹਨਾਂ ਨੇ ਦਿੱਲੀ ਫਤਿਹ ਕੀਤੀ, ਪਰ look at how simple, ਜਿੰਨੀ ਸਾਦਗੀ ਹੈ ਇਹਨਾਂ ਦੇ ਵਿੱਚ। ਬਾਬਾ ਜੱਸਾ ਸਿੰਘ ਜੀ ਰਾਮਗੜੀਆ ਕੱਲੀ ਲੋਈ ਦੀ ਬੁੱਕਲ ਮਾੜੀ ਹੋਈ ਹੈ ਤੇ ਨਾਲ ਕਿਰਪਾਨ ਦਿਸਦੀ ਹੈ। ਬਾਬਾ ਬਘੇਲ ਸਿੰਘ ਜੀ ਦਾ ਨੀਲਾ ਦਮਾਲਾ, ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਦਾ ਚਿੱਟਾ ਦਮਾਲਾ। ਇਹ ਦੇਖ ਕੇ ਕੋਈ ਵੀ ਤੁਹਾਨੂੰ ਸ਼ੋਸ਼ੇਬਾਜ਼ੀ ਜਾਂ ਦਿਖਾਵੇਬਾਜ਼ੀ ਜਾਂ ਤਿਕੜਮਬਾਜ਼ੀ ਨਹੀਂ ਦਿਸੂਗੀ। Nobody can even tell that these are the people that ruled Delhi not once, not twice, but 15 times। So again, this goes on to serve that body ਜਿਹੜੀ ਦੇਖਾ ਹੈ, that does not matter। What matters is ਜਿਹੜਾ ਸਾਡੇ ਅੰਦਰ ਹੈ। ਜੇ ਸਾਡੇ ਅੰਦਰ ਸਾਡੀ ਬਾਣੀ ਦਾ ਪ੍ਰਵਾਸ ਹੈ, ਸਾਡੇ ਅੰਦਰ ਸਿੱਖੀ ਦਾ ਦਰਦ ਹੈ, ਉਹ ਆਪਣੇ ਆਪ ਉਜਾਗਰ ਹੋ ਕੇ ਆਪਣੇ ਆਪ ਕੰਮ ਕਰੂਗਾ। ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ। ਸਤਿਗੁਰੂ ਵਰਤਿਆ ਇਹਨਾਂ ਮਿਸਲਦਾਰਾਂ ਦੇ ਵਿੱਚ, ਇਹਨਾਂ ਸਰਦਾਰਾਂ ਦੇ ਵਿੱਚ, ਇਹਨਾਂ ਨੇ ਆਪ ਨਹੀਂ ਕੰਮ ਕੀਤੇ। ਜਦੋਂ ਅਸੀਂ ਕਹਿੰਦੇ ਵੀ ਹਾਂ ਦਿੱਲੀ ਫਤਿਹ ਕਰਨ ਤੋਂ ਬਾਅਦ until Punjab was ruled in 1849, 1849 ਤੇ ਪੰਜਾਬ ਤੇ ਗੋਰਿਆਂ ਦਾ ਰਾਜ ਆਂਦਾ ਹੈ। ਜਦੋਂ ਵੀ ਕਿਤੇ ਸਵੇਰੇ ਸ਼ਾਮ ਅਰਦਾਸ ਹੁੰਦੀ ਸੀ, ਰਾਜ ਕਰੇਗਾ ਖਾਲਸਾ ਆਕੀ ਰਹਿ ਨਾ ਕੋਏ, ਖੁਆਰ ਹੋਏ ਸਭ ਮਿਲਾਂਗੇ ਬੱਚੇ ਸ਼ਰਨ ਜੋ ਹੋਏ, ਉਸ ਤੋਂ ਪਹਿਲਾਂ ਇੱਕ ਦੋਹਰਾ ਗਾਇਆ ਜਾਂਦਾ ਸੀ। ਉਹ ਇਹ ਸੀ ਕਿ ਦਿੱਲੀ ਤਖਤ ਪਰ ਬਹਿਗੀ ਆਪ ਗੁਰੂ ਕੀ ਫੌਜ, ਛਤਰ ਚਲਾएंगे ਸੀਸ ਪਰ ਬੜੀ ਕਰਾਗੀ ਮੌਜ। That the throne of Delhi will be ruled by the Khalsa one day, as we are the army of the Akal Purkh itself।
ਸੋ ਇਹ ਇੱਕ ਬਹੁਤ ਵੱਡਾ ਸਿਧਾਂਤ ਸੀ ਜਿਨ੍ਹਾਂ ਦੇ ਕਰਕੇ ਇਹ ਸਾਰੇ ਗੁਰਦੁਆਰਾ ਸਾਹਿਬਾਨ ਤੇ ਗੁਰਦਾਮ ਉਜਾਗਰ ਹੋਏ। but at the same time what is ਦਿੱਲੀ ਫਤਿਹ ਦਿਵਸ ਦੀ ਜਿਹੜੀ ਕੰਟੈਕਸਟ ਆ, ਉਹਦੀ ਇੰਪੋਰਟੈਂਸ ਆ, ਉਹ ਅੱਜ ਦੇ ਯੁੱਗ ਦੇ ਵਿੱਚ ਕਿਵੇਂ ਅਹਿਮੀਅਤ ਰੱਖਦੀ ਹੈ? ਉਹ ਅਹਿਮੀਅਤ ਤਾਂ ਰੱਖਦੀ ਹੈ ਕਿਉਂਕਿ ਦਿੱਲੀ ਦੇ ਨਾਲ ਜਿਹੜੀ ਜੰਗ ਹੈ ਬਾਬਾ ਬਘੇਲ ਸਿੰਘ ਜੀ ਨੇ ਸ਼ੁਰੂ ਕੀਤੀ ਹੋਈ, ਉਹ ਹਾਲੇ ਤੱਕ ਮੁੱਕੀ ਨਹੀਂ। The struggle is still going on to conquer Delhi one day and establish Khalsa Raj not only in Punjab, not only in the subcontinent, but all across the world. ਤੇ ਜੇ ਤੁਸੀਂ ਜਾਣਦੇ ਹੋਵੋ, if another volunteer can come up, ਆਇਓ ਜੀ ਤੁਸੀਂ ਪਚੰਗੜ ਆਜੇ, and just read this opening paragraph, and after that we'll move on to the next slide. ਵੀ ਇਹ ਜਿਹੜੀ ਸਾਡੀ ਲੜਾਈ ਹੈ ਇਹ ਹਾਲੇ ਵੀ ਜਾਰੀ ਹੈ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੀਆਂ ਬਰੂਹਾਂ ਤੇ on the outskirts of Chandigarh, this morcha that is going on, it calls for the very same ideals, that because we don't have a rule of our own, because we don't have a homeland of our own, our Bandi Singhs, even if they have completed their sentences, the Indian government, the government in Delhi still refuses to release them because we do not have the same leverage as the Misaldars once had, as the Sardars once had in 1783. So aha jehda paragraph hai ji upar wala oh padhe. Since the Sikh struggle for independence from India began in the 1980s, many Sikhs Political prisoners have been languishing in Indian prisons even after having completed their sentences in India. Life sentences are normally up to 14 years, but in the Sikh case, there are political prisoners who have completed 33 years in jail and are still forcibly facing continued incarceration to illegally keep political prisoners behind bars, especially after they have long served their sentences, is in violation of India's own constitution and internationally recognized human rights norms. Thank you very much. So ਅੱਜ ਵੀ ਇਹ ਜੰਗ ਜਾਰੀ ਹੈ, ਹਾਲੇ ਸੰਘਰਸ਼ ਦਾ ਸਿੱਟਾ ਹੈ ਜਿਹੜਾ ਉਹ ਨਿਕਲਣਾ। 1783 ਦੇ ਵਿੱਚ ਜੰਗ ਸਾਡੀ ਨਿਪਟ ਨਹੀਂ ਗਈ ਸੀ। 1783 ਦੇ ਵਿੱਚ ਉਹ ਜ਼ਮੀਨ ਤਿਆਰ ਹੋਈ ਬਾਬਾ ਬਘੇਲ ਸਿੰਘ ਜੀ ਵੱਲੋਂ, ਜਿਸ ਜ਼ਮੀਨ ਦੇ ਉੱਪਰ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਐਸਟੈਬਲਿਸ਼ ਕੀਤਾ। 1849 ਤੋਂ ਬਾਅਦ ਜਦ ਗਦਾਰੀਆਂ ਕਾਰਨ ਸਾਡਾ ਰਾਜ ਸਾਡੇ ਹੱਥੋਂ ਗਿਆ, ਉਸ ਤੋਂ ਬਾਅਦ ਬਾਬਾ ਮਹਾਰਾਜ ਸਿੰਘ, ਬੱਬਰ ਅਕਾਲੀ, ਗਦਰੀ ਯੋਧੇ, the ones ਜਿਹੜੇ ਵੀਰ ਜੀ ਨੇ ਵੀ ਸਟਾਕਟਨ ਦੀ ਧਰਤੀ ਦੀ ਗੱਲ ਕੀਤੀ ਸੀ। From Stockton, from this very state of California, our grandfathers have left the luxuries of Western life, the very hundreds of thousands of acres they owned in farmlands, in potato lands here in California. ਪਰ ਪੰਜਾਬ ਨੂੰ ਆਜ਼ਾਦ ਕਰਾਉਣ ਬਦਲੇ ਜਿਹੜੀਆਂ ਚੀਜ਼ਾਂ ਲਈ, ਜਿਹੜੇ ਹੱਕਾਂ ਲਈ ਇਹ ਸਾਡੇ ਸੂਰਮੇ ਬੰਦ ਹਨ, ਉਹਨਾਂ ਦੀ ਹੱਕਾਂ ਦੀ ਹਿਫਾਜ਼ਤ ਕਰਨ ਨੂੰ ਸਾਡੇ ਗਦਰੀ ਬਾਬੇ, ਸਾਡੇ ਦਾਦੇ, ਸਾਡੇ ਬਾਬੇ ਇਸ ਧਰਤੀ ਦੇ ਵਿੱਚੋਂ, ਕੈਲੀਫੋਰਨੀਆ ਦੀ ਧਰਤੀ ਦੇ ਵਿੱਚੋਂ ਇਸੇ ਮਿਸ਼ਨ ਦੀ ਪੂਰਤੀ ਕਰਕੇ nearly 100 years ago ਉਹ ਗਏ ਸੀ। So I think this is my last slide right here. And ਇੱਕ ਹੋਰ ਜੇ ਕੋਈ volunteer ਇਹ ਕੋਈ ਪੜ੍ਹ ਸਕਦਾ ਹੈ ਪੰਜਾਬੀ ਦੇ ਵਿੱਚ, ਆਜੋ ਸਿੰਘ ਜੀ ਤੁਸੀਂ। ਪਹਿਲਾਂ you can read the white poster? Okay. खैरात नहीं मांग रहे बराबर दे शहरी हाण दा हक मंग रहे हा बंदी सिंह रिहा करो। Just for clarification, shahri here means citizen. That any citizen खैरात नहीं मांग रहे, बराबर दे शहरी होने दा हक मांग रहे हैं। In 1783 we were ruling Delhi, but now we are forced to raise such demands that खैरात नहीं मांग रहे. We're not asking for a demand,
but we're only asking for us to be treated like equal citizens in India. ਤੇ ਆਹ ਜਿਹੜੀ ਕਹਾਵਤ ਹੈ ਇਹਨੂੰ ਵੀ ਪੜ੍ਹ ਕੇ ਦੋ ਜੀ ਸੰਗਤ ਯੈਲੋ ਦੇ ਵਿੱਚ ਮੰਨੂ ਸਾਡੀ ਦਾਤਰੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉ ਮੰਨੂ ਵੱਡਦਾ ਅਸੀਂ ਦੂਣ ਸਵਾਏ ਹੋਏ Thank you very much. So ਜਿਉਂ ਮਨੂ ਵੱਡਦਾ ਅਸੀਂ ਦੂਣ ਸਵਾਏ ਹੋਏ. This is the concluding part of the whole presentation, that no matter how much atrocities our forefathers had to face, no matter how many atrocities our fathers have faced, our mothers have faced, and no matter how many atrocities we will continue to face, ਸਾਡੇ ਖਾਲਸਾ ਪੰਥ ਦਾ ਇਹ ਟ੍ਰੈਡੀਸ਼ਨ ਰਿਹਾ ਹੈ ਕਿ ਜਿਉਂ ਮਨੂ ਵੱਡਦਾ ਅਸੀਂ ਦੂਣ ਸਵਾਏ ਹੋਏ. The more our oppressors cut us, the more we continue to grow. ਖਾਲਸਾ ਰਾਜ ਦੀ ਲੜਾਈ, ਸਰਕਾਰੀ ਖਾਲਸਾ ਦੀ ਲੜਾਈ, ਖਾਲਿਸਤਾਨ ਦੀ ਲੜਾਈ ਅਜੇ ਵੀ ਜਾਰੀ ਹੈ. ਜਿਹੜੀ ਲੜਾਈ ਬਾਬਾ ਬਘੇਲ ਸਿੰਘ ਜੀ ਨੇ, ਬਾਬਾ ਜੱਸਾ ਸਿੰਘ ਜੀ ਆਲੂਵਾਲੀਆ ਨੇ ਪ੍ਰਭੂ ਸਤਾ ਦੀ ਕਿ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ, ਇਹ ਜਿਹੜਾ ਸੰਕਲਪ ਹੈ ਜਦੋਂ ਵੀ ਹੁਣ ਤੁਸੀਂ ਜਾਓਗੇ ਇਸ ਸੰਕਲਪ ਨੂੰ ਆਪਣੇ ਸੀਨਿਆਂ ਦੇ ਵਿੱਚ ਅੰਦਰ ਜ਼ਰੂਰ ਰੱਖਣਾ ਕਿ whenever someone asks you that, oh, raising the demand of Khalistan or asking for Sikh rule in India, this is not historically accurate. That's just blatantly wrong. It has no historical basis whatsoever. Baba Banda Singh Ji Bahadur ne Khalsa Raj establish ਕੀਤਾ. ਉਸ ਤੋਂ ਪਹਿਲਾਂ ਹਰ ਇੱਕ ਗੁਰੂ ਸਾਹਿਬਾਨ ਦੇ ਜੀਵਨ ਕਾਲ ਅੰਦਰ ਸਾਨੂੰ ਇੱਕ ਸਿਟੀ ਸਟੇਟ ਦਾ ਵਰਣਨ ਮਿਲਦਾ ਹੈ. ਉਸ ਤੋਂ ਬਾਅਦ ਬਾਬਾ ਜੱਸਾ ਸਿੰਘ ਜੀ ਆਲੂਵਾਲੀਆ, ਬਾਬਾ ਕਪੂਰ ਸਿੰਘ ਜੀ ਹੋਰਾਂ ਨੇ ਮਿਸਲ ਕਾਲ ਦੌਰਾਨ ਪੰਜਾਬ ਦੀ ਹਿਫਾਜ਼ਤ ਕੀਤੀ, ਪੰਜਾਬ ਨੂੰ ਇੱਕ ਵੱਖਰਾ ਮੁਲਕ ਐਸਟੈਬਲਿਸ਼ ਕੀਤਾ. ਤੇ ਉਸ ਤੋਂ ਬਾਅਦ ਮੌਜੂਦਾ ਦੌਰ ਦੇ ਅੰਦਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਤੇ ਸ਼ਹੀਦ ਬਾਬਾ ਠਾਰਾ ਸਿੰਘ ਜੀ, ਸ਼ਹੀਦ ਜਨਰਲ ਸ਼ਬੀਕ ਸਿੰਘ ਜੀ ਨੇ ਜਿਹੜੀ ਮੌਜੂਦਾ ਸਿੱਖ ਸਟਰਗਲ ਫॉर ਸੋਵਰਨਟੀ ਹੈ ਉਸ ਨੂੰ ਤਿਆਰ ਕੀਤਾ. ਤੇ ਅਖੀਰ ਦੇ ਵਿੱਚ ਇਹ ਬੋਲ ਕੇ ਅਸੀਂ ਹੁਣ ਫਤਿਹ ਤੇ ਸੰਗਤਾਂ ਤੋਂ ਅਸੀਂ ਖਿਮਾ ਦਾ ਜਾਚ ਖੋਵਾਂਗੇ. ਕੋਈ ਵੀ ਸਿੰਘ ਜਾਂ ਕੋਈ ਵੀ ਸਿੰਘਣੀ ਕੋਈ ਭਚੰਗਣ ਜੇ ਆਵੇ ਤੇ ਜ਼ਿਆਦਾ ਵਧੀਆ ਹੈ, ਜਿਹੜੇ ਪੰਜਾਬੀ ਤੇ ਇੰਗਲਿਸ਼ ਦੀ ਟ੍ਰਾਂਸਲੇਸ਼ਨ ਕਰ ਸਕ. ਹਾਂਜੀ ਤੁਸੀਂ ਆ ਜਾਓ ਜੀ ਤੁਹਾਨੂੰ ਹਾਂਜੀ ਐਂਕਾ ਵਾਲੇ ਦੋਵੇਂ ਆ ਜਾਓ, ਤੁਸੀਂ ਦੋਵੇਂ ਆ ਜਾਓ ਸੰਗਣ ਦੀ ਕੋਈ ਲੋੜ ਨਹੀਂ. ਓਕੇ ਪੰਜਾਬੀ ਕੌਣ ਪੜ੍ਹਨਾ ਚਾਹੋਗੇ ਤੇ ਅੰਗਰੇਜ਼ੀ ਕੋਲ? ਓਕੇ ਪੰਜਾਬੀ ਤੁਸੀਂ ਪੜ੍ਹ ਲਓ, ਦੋਵੇਂ ਲਾਈਨਸ ਪੜ੍ਹ ਦਿਓ. ਹਮ ਰਾਖਤ ਪਾਤਸ਼ਾਹੀ ਦਿਆ ਦਾਵਾ ਜਾ ਇਹਤ ਕੋ ਜਾ ਅਗਲੋ ਪਾਵਾ. And the English? We hold the Guru ordained claim of Sovereignty. We will preserve it in this life by maintaining it, or the other by dying to protect it. Thank you. So ਇਸ ਦੇ ਨਾਲ ਹੀ ਇਹ ਸਾਡਾ 18ਵੀਂ ਸਦੀ ਦੇ ਵਿੱਚ, 19ਵੀਂ ਸਦੀ ਦੇ ਵਿੱਚ, 20ਵੀਂ ਸਦੀ ਦੇ ਵਿੱਚ ਇਹ ਸਾਡਾ ਮਿਸ਼ਨ ਸਟੇਟਮੈਂਟ ਸੀ ਕਿ ਜਿਹੜੀ ਸੋਵਰਨਟੀ ਹੈ, ਜਿਹੜੀ ਆਜ਼ਾਦੀ ਹੈ, ਜਿਹੜੀ ਫਰੀडम ਹੈ, ਜਿਹੜੀ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਵੀ ਮਾਣ ਰਹੇ ਹਾਂ, ਉਸ ਸਾਨੂੰ ਕਿਸੇ ਨੇ ਦਿੱਤੀ ਨਹੀਂ, ਸਾਨੂੰ ਤਾਂ ਗੁਰੂ ਸਾਹਿਬਾਨ ਨੇ ਖੁਦ ਦਿੱਤੀ ਹੈ. ਤੇ ਜੇ ਉਸ ਫਰੀडम ਨੂੰ, ਉਸ ਆਜ਼ਾਦੀ ਨੂੰ, ਉਸ ਪ੍ਰਭੂ ਸੱਤਾ ਨੂੰ, ਉਸ ਪਾਤਸ਼ਾਹੀ ਨੂੰ ਅਸੀਂ ਇਸ ਜੀਵਨ ਕਾਲ ਦੇ ਅੰਦਰ ਨਹੀਂ ਪ੍ਰਾਪਤ ਕਰ ਪਾਉਂਦੇ ਤਾਂ ਅਸੀਂ ਲੜਦੇ ਉਸ ਨੂੰ ਪ੍ਰਾਪਤ ਕਰਨ ਲਈ ਗੁਰੂ ਦੀ ਗੋਦੀ ਦੇ ਵਿੱਚ, ਗੁਰਪੁਰੀ ਦੇ ਵਿੱਚ ਜਾ ਕੇ, ਸੱਚਖੰਡ ਦੇ ਵਿੱਚ ਜਾ ਕੇ ਭਾਵੇਂ ਸਾਨੂੰ ਸ਼ਹਾਦਤਾਂ ਵੀ ਕਿਉਂ ਨਾ ਦੇਣੀਆਂ ਪੈਣ, ਪਰ ਇਸ ਪਾਤਸ਼ਾਹੀ ਦਾਅਵੇ ਨੂੰ ਅਸੀਂ ਬਰਕਰਾਰ ਰੱਖਾਂਗੇ. So make sure that whenever you read Sikh history, you read it with this lens, that we had a different ਸੰਕਲਪ, we had a different world view. ਜਦੋਂ ਤੁਸੀਂ ਹੁਣ ਗੁਰੂ ਦੁਆਰਾ ਸਾਹਿਬ ਦੇ ਵਿੱਚ ਵੀ ਜਾਓਗੇ ਤਾਂ ਚੌਰ ਸਾਹਿਬ ਗੁਰੂ ਮਹਾਰਾਜ ਦੇ ਉੱਪਰ ਝੁੱਲ ਰਿਹਾ ਹੈ, ਉੱਪਰ ਚੰਦੋਆ ਸਾਹਿਬ ਲੱਗਿਆ ਹੋਇਆ ਹੈ. ਤੁਸੀਂ ਬੈਠ ਰਹੇ ਹੋ ਤੇ ਜਦੋਂ ਮਹਾਰਾਜ ਬੋਲਦੇ ਹਨ ਅਸੀਂ ਉਸ ਨੂੰ ਹੁਕਮਨਾਮਾ ਕਹਿੰਦੇ ਹਾਂ. All of these signs are royal signs. These are signs that were only reserved for the rulers of South Asia, of the rulers of the time and age that Guru Sahib came in. But Guru Sahib said that no, this is not real. The real hukam, the real command is only of the Guru. ਤੇ ਜੇ ਸਾਡਾ ਸਿਰ
ਇੱਕ ਵਾਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਝੁਕ ਜਾਂਦਾ ਹੈ, then any other worldly power or any other worldly sin, our mind cannot subordinate to, cannot subdue to. So ਇਤਨੀਆਂ ਕੋਈ ਬੇਨਤੀਆਂ ਦੇ ਨਾਲ, I know it was we covered a lot, but ਜੇ ਅਸੀਂ ਜਾਣਾ ਹੈ ਤੇ ਅੱਜ ਇਹ ਗੱਲ ਜ਼ਰੂਰ ਯਾਦ ਰੱਖਣੀ ਕਿ ਬਾਬਾ ਬਘੇਲ ਸਿੰਘ ਜੀ ਅੱਜ ਦਿੱਲੀ ਫਤਿਹ ਦਿਵਸ ਵੀ ਜੇ ਮਨਾ ਰਹੇ ਆ, ਇਹ ਮੁਬਾਰਕ ਤਾਂ ਆ ਜੇ ਅਸੀਂ ਯਾਦ ਰੱਖੀਏ ਕਿ ਪਾਤਸ਼ਾਹੀ ਦਾਵਾ ਸੀ ਸਾਨੂੰ ਗੁਰੂ ਸਾਹਿਬਾਨ ਨੇ ਬਖਸ਼ਿਆ ਹੋਇਆ। This was a vision, a claim of sovereignty, a claim of freedom that the Gurus gave us and the Shaheeds maintained by giving their blood and their lives. So thank you very much, and ਜੇ ਹੋਰ ਕੋਈ ਸਵਾਲ ਹਨ ਉਹ ਵੀ ਪੁੱਛ ਸਕਦੇ ਹੋ, ਪਰ ਬਾਬਾ ਬਘੇਲ ਸਿੰਘ ਜੀ ਨੂੰ ਯਾਦ ਕਰਦੇ ਹੋਏ, ਬਾਬਾ ਜੱਸਾ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਜੋੜ ਦੀ ਉੱਚੀ ਜਕਾਰਾ ਅਸੀਂ ਗਜਾਈਏ ਤਾਂ ਜੋ ਅਸੀਂ ਜਿਹੜਾ ਲਾਲ ਕਿਲੇ ਦੇ ਉੱਪਰ ਅੱਜ ਦੇ ਦਿਨ ਇਹ ਇੱਕ ਵਡਮੁੱਲਾ ਸਾਕਾ ਵਾਪਰਿਆ ਸੀ ਉਸ ਨੂੰ ਯਾਦ ਕਰੀਏ। ਬੋਲੇ ਸੋਨਿਹਾਲ।